एसएस टेलीविजन के सारे दर्शकों रविंदर सिंह पन्नू वालों सत श्री अकाल। ते लो एक बार फिर असी आप जी नूं पंजाब दे खेत्र विच उत्थे जिथे कि इस वेले इलैक्शन चल रही है उतों प्रोग्राम दिखाउण जा रहे हाँ। उम्मीद रखदे कि साडे वालों दित्ती हुई कवरेज आप नूं कनेडा अमेरिका बैठे हुए पसंद आ रही होगी। असी चाहुंदे हां कि तुहानूं ग्राउंड ते जो कुछ वापर रहा है उसकी असी खुद जानकारी देईए जी। बहुत इस वेले इलाके दे विच कैंपेन जिहड़ी चल रही है ग्राउंड लैवल ते चल रही है। इस वेले जिहड़ी तुसी देख रहे हो कि अकाली भाजपा जिहड़ी सरकार है उन्हां दे वल्लों जिहड़ियां गड्डियां तैयार कीतियां गईयां हन उस राही भी प्रचार किया जा रहा है। तो असी एक पिंड जिहड़ा कि शाम लाल पिंड है उत्थे मौजूद हाँ, मरड़ी पिंड दे लागे और मजीठिया बिक्रम सिंह मजीठिया के हल्के लाल सिंह लाल मजीठिया लाली मजीठिया अते बिक्रम सिंह मजीठिया अते आप पार्टी दे विच तकोनी टक्कर है जिहड़ी कि तुहानू पता ही है कि इस हल्के नू अहमियत दिती जा रही है क्योंकि बिक्रमजीत सिंह मजीठिया इस हल्के तो इलैक्शन लड़न जा रहे हैं। तो ये गड्डी जिहड़ी है इस वेले अकाली भाजपा सरकार दे वल्लों यह है लेकिन इसनू वरत्या जा रहा है कि अकाली पार्टी वालों चल रही जिहड़ी कैंपेन है उस दे विच। सो असी वेट कर रहे हैं बिक्रमजीत सिंह मजीठिया जी इत्थे पहुँच रहे हैं उन्हां दी अड़ीक दे विच असी इत्थे बैठे अड़ीक कर रहे हैं। एक होर भी मैं नज़र दड़ाउणी चाहुंदा हाँ दिखाउणा चाहुंदा हाँ कि जिहड़ा नौजवान तबका है इस हल्के दे विच इह अकाली पार्टी दी सपोर्ट वास्ते जिहड़े लड़के हैं मदद वास्ते इत्थे आए हैं। तो जेकर इन्हां दा आपां चेहरा मोहरा वेखीए तो कोई भी जो रवायती अकाली पार्टी है उसकी दिख नहीं दिखाई दे रही। इन्हां तों भी जानकारी प्राप्त करते हैं कि की वजह है कि मोस्टली नौजवान लड़के जिहड़े कि सिरां तों मोने हैं इहदा कारण की है। तो असी मजीठिया साहब जो आएंगे उन्होंने नाल भी गलबात करांगे। सो असी जानकारी प्राप्त करते हैं जेकर सानू कोई सहयोग देगा। वीर जी सत श्री अकाल। हाँ जी भाजी आप जी का नाम जी? अमन जी। अमनजीत की? अमनदीप सिंह। अमनदीप सिंह तुहाडा नगर किहड़ा जी? लुधियाणा तो जी। लुधियाणे तो? हाँ जी। इत्थे तुसी कैंपेन दे विच कर रहे हो जी मंत्री साहब सपोर्ट करन वास्ते? बिक्रमजीत सिंह जी साहब जी जी। किस तरह दा तुसी इस वेले इत्थे चल रहे दौर? बहुत वधिया माहौल है, शांतिपूर्वक है जी, सब कुछ वधिया चल रहा है। सो इस वेले इस इलाके दे विच काफी तिखी आपां कह सकदे हां कैंपेन तिन्ना पार्टियां वालों चल रही है ते इत्थे मुकाबला भी काफी है। सारे नहीं मुकाबले ते कोई गल ही नहीं जी मंत्री साहब दे इलाके च की लोड़ बड़ी, बड़ा विकास कराया जी उन्होंने। ठीक है, किस तरह विकास केड़े दी गल कर रहे हैं आपां? केड़े सड़कां दा ही हो गया जी, गलियां नालियां दी हो गई जी, लोकां दी सहूलतां हो गईयां जी, सगन स्कीमां दी हो गईयां जी। हां जी, जो भी दाणे मिलदे नी सारयां नूं, पेंशन वालियां हो गईयां जी, विकास की गल करदे आ कि विकास सज्जे पासे निगाह मारीए खब्बे पासे मारीए ते कुछ ओह जिहा आधार दिखाई नहीं दे रहा। सरदा सेंटर जिहड़ा खुल गया जी, तुसीं तां परले पासे देखदे होवोगे जी। हां जी हां जी, इस पिंड दे विच खुल्लिया जी ओह। हां जी, अज दिन वा मंगलवार आई बिलीव। हां जी हां जी, ते किन्ने तो किन्ने खुलदा सुबह के? इस सवेरे जी पिंड वाले ने लोकल बंदे ने वदला 9 तो 5 जी। 9 तो 5। हां जी हां जी, ਕਿਹੋ ਜਿਹੀਆਂ ਸਹੂਲਤਾਂ ਇੱਥੇ ਦਿੱਤੀਆਂ ਜਾਂਦੀਆਂ? ਇੱਥੇ ਜੀ ਹਰ ਤਰ੍ਹਾਂ ਦੇ ਸਰਟੀਫਿਕੇਟ ਬਣ ਰਹੇ ਨੇ, ਰੈਜੀਡੈਂਟ ਸਰਟੀਫਿਕੇਟ, ਸ਼ਡਿਊਲ ਕਾਸਟ ਸਰਟੀਫਿਕੇਟ, ਸਾਰੀ ਸਹੂਲਤਾਂ ਇੱਥੇ ਬਣਦੀਆਂ। ਅਸਲੇ ਦਾ ਲਾਇਸੈਂਸ ਵੀ ਇੱਥੇ ਹੁਣ ਅਪਲਾਈ ਹੁੰਦਾ ਹੈ, ਸਭ ਕੁਝ ਇੱਥੇ ਹੁੰਦਾ ਜੀ। ਕਿੰਨੇ ਇਲਾਕੇ ਨੂੰ ਇਹ ਕਵਰ ਕਰਦਾ? ਇਹ 5 ਪਿੰਡਾਂ ਨੂੰ ਕਵਰ ਕਰਦਾ ਜੀ। ਅੱਛਾ, 5 ਪਿੰਡਾਂ ਦੀ ਪਾਪੂਲੇਸ਼ਨ ਕਿੰਨੀ ਕੁ ਹੋ ਸਕਦੀ ਹੈ? 5 ਪਿੰਡਾਂ ਦੀ ਪਾਪੂਲੇਸ਼ਨ ਲਾ ਲਓ ਤੁਸੀਂ ਹਿਸਾਬ ਵੀ 10,000 ਦੇ ਕਰੀਬ ਹੋ। 10,000? ਸੋ 10,000 ਲੋਕਾਂ 'ਚੋਂ ਅੱਜ ਕਿਸੇ ਨੂੰ ਕੋਈ ਕੰਮ ਨਹੀਂ ਕਿਉਂਕਿ ਉੱਥੇ ਕੋਈ ਬੰਦਾ ਨਹੀਂ ਦਿਖਾਈ ਦੇ ਰਿਹਾ? ਤੁਹਾਨੂੰ ਮੈਂ ਦੱਸਦਾ, ਕੰਮ ਆ ਵੀ ਮਤਲਬ ਕਿ ਜਦੋਂ ਆਉਂਦੇ ਆ ਇੱਕ ਕਰਕੇ ਇੱਥੇ ਹਰ ਹਰ 5 ਪਿੰਡ ਛੱਡ ਗਏ ਆ। ਹਰ 5 ਪਿੰਡ ਛੱਡ ਗਏ ਆ ਅਤੇ ਮਤਲਬ ਕਿ ਹੋਰ ਵੀ ਪਿੰਡਾਂ ਦੇ ਇੱਕ ਆਪਣੇ ਆਪਣੇ ਇਲਾਕੇ ਚਲ ਜਾਂਦੇ ਆ। ਹੁਣ ਇੱਥੇ ਆਪਾਂ ਵੀ ਹੁਣ ਕੱਲ੍ਹ ਪਰਸੋਂ ਸਰਟੀਫਿਕੇਟ ਬਣਾਏ ਆ, ਮਤਲਬ ਕਿ ਹੁਣ ਤਾਂ ਇੱਥੇ ਕੰਮ ਚੱਲਦਾ ਆ, ਇੱਕ ਇੱਕ ਜਣਾ ਆਉਂਦਾ, ਇੰਨੇ ਕੰਮ ਪੈਂਦੇ ਨਹੀਂ ਆ ਹੁਣ ਇੱਥੇ ਕਿਉਂਕਿ ਮਜੀਠਾ ਲੋਕ ਲੈ ਕੇ ਹੌਲੇ ਉੱਥੋਂ ਵੀ ਕਰਾ ਲੈਂਦੇ ਲੋਕ। ਠੀਕ ਆ ਜੀ,
ਜੇਕਰ ਉੱਥੋਂ ਕਰਾ ਲੈਂਦੇ ਫਿਰ ਇਹ ਬੋਝ ਨਹੀਂ ਗਾ? ਨਹੀਂ ਬੋਝ ਨਹੀਂ ਭਾਜੀ, ਇੱਥੇ ਵੀ ਆਉਂਦੇ ਕੰਮ, ਪੰਜ ਪਿੰਡ ਇੱਥੇ ਵੀ ਕਿਸੇ ਇੱਕ ਕਰਕੇ ਦੋ ਦੋ ਕਰਕੇ ਆ ਜਾਂਦੇ ਕੇਲੇ। ਕੇਲੇ ਹੁਣ ਵੀ ਸਹੂਲਤ ਦਿੱਤੀ ਗਈ ਆ, ਕੋਈ ਵਰਤਦਾ ਨਹੀਂ ਵਰਤਦਾ। ਸੋਚੀਏ ਆਪਾਂ ਵੀ ਮਤਲਬ ਦੁਕਾਨ ਤੇ ਵੀ ਕਿਸੇ ਗਾਹਕ ਨਹੀਂ ਆਉਂਦਾ, ਠੀਕ ਆ। ਹੁਣ ਇਹ ਵੀ ਮਤਲਬ ਦੁਕਾਨਾਂ ਵੀ ਪਾਈਆਂ ਹੁੰਦੀਆਂ, ਉੱਥੇ ਵੀ ਕਿਸੇ ਗਾਹਕ ਰੁਕ ਕੇ ਆਉਂਦਾ, ਇੱਥੇ ਵੀ ਕੀਤਾ, ਹੁਣ ਸ਼ਾਇਦ ਪੰਜ ਮਿੰਟ ਜੀ ਆ ਜਾਏ ਗਾਹਕ, ਠੀਕ ਆ। ਸੋ ਇੱਥੇ ਹਮੇਸ਼ਾ ਅਵੇਲੇਬਲ ਹੁੰਦੇ ਆ 9 ਤੋਂ 5? ਬਿਲਕੁਲ ਮੌਜੂਦ ਇੱਥੇ ਹੁੰਦੇ 24 ਘੰਟੇ ਖੁੱਲ੍ਹਾ ਜੀ, ਪਿੰਡ ਦੇ ਬੰਦੇ ਆ ਉਹਨੂੰ ਪਤਾ ਜੀ। ਠੀਕ ਆ ਜੀ। ਇਹ ਪਿੰਡ ਜਿਹੜਾ ਇਹ ਕੋਈ ਇਹਦਾ ਇਤਿਹਾਸਿਕ ਪਿਛੋਕੜ? ਇਤਿਹਾਸਿਕ ਪਿਛੋਕੜ ਇਹਦਾ ਇਹ ਜੀ, ਸ਼੍ਰੀ ਹਰਗੋਬਿੰਦ ਸਿੰਘ ਜੀ ਇੱਥੇ ਆਏ ਸੀ। ਅੱਛਾ ਜੀ। ਇੱਥੇ ਦਰਸ਼ਨ ਕਰਕੇ ਗਏ, ਇੱਥੇ ਟਾਹਲੀ ਸਾਹਿਬ ਦਾ ਗੁਰਦੁਆਰਾ ਮਤਲਬ ਕਿ ਮੌਜੂਦ ਆ, ਅਤੇ 1936 ਦਾ ਇੱਥੇ ਸਕੂਲ ਆ, ਇੱਥੇ ਬਹੁਤ ਪੁਰਾਣਾ ਸਕੂਲ ਆ ਜੀ, ਹਾਈ ਸਕੂਲ ਆ, ਅਤੇ ਉਹਦੀ ਵੀ ਡਿਵੈਲਪਮੈਂਟ ਹੋਈ ਆ ਬਹੁਤ ਜ਼ਿਆਦਾ। ਸ਼੍ਰੋਮਣੀ ਕਮੇਟੀ ਦੇ ਥੱਲੇ ਅਧੀਨ ਆ ਜਾਂ ਇੱਥੋਂ ਦੀ ਲੋਕਲ ਕਮੇਟੀ ਦੇ? ਸ਼੍ਰੋਮਣੀ ਕਮੇਟੀ ਦੇ ਅਧੀਨ ਹੀ ਜੇ ਉਸੇ ਲੋਕਲ ਕਮੇਟੀ ਦੇ, ਲੋਕਲ ਕਮੇਟੀ। ਅਤੇ ਜਿੰਨੇ ਕੁ ਆਪਾਂ ਆਦਮੀ ਵੇਖ ਰਹੇ ਹਾਂ, ਕਿੰਨੇ ਕੁ ਇਸ ਨਗਰ ਦੇ ਹਨ ਇੱਥੇ ਤੁਹਾਡੇ 'ਚ ਖਲੋਤੇ? ਇਸ ਨਗਰ ਦੇ ਸਾਰੇ ਆਪਣਾ ਇਕੱਠ ਕੀਤਾ ਜੀ ਬੋਰਡ ਥੱਲੇ? ਨਹੀਂ ਜੀ, ਆਹ ਜਿਹੜੇ ਆਪਾਂ ਖਲੋਤੇ ਇੱਥੇ ਆਪਣੇ ਸਾਰਾ ਇਕੱਠ ਆਪਣੇ ਪਿੰਡ ਦੇ ਹੀ ਆ ਜਿਹੜੇ ਪਿੰਡ ਦੇ। ਹਾਂਜੀ। ਇਹ 6ਵੇਂ ਪਾਤਸ਼ਾਹ ਜੀ ਇੱਥੇ ਆਏ ਪਰ ਝਲਕ ਨਹੀਂ ਉਹ ਦਿਖਾਈ ਦੇ ਰਹੀ, ਆਪਾਂ ਸਿਰਾਂ ਦੀ ਗੱਲ ਕਰੀਏ। ਹਾਂਜੀ, ਸਿਰਾਂ ਤੋਂ ਉਹ ਤਾਂ ਭਾਜੀ ਅਸੀਂ ਮਤਲਬ ਕਿ ਸਿੱਖ ਭਾਈ, ਅਸੀਂ ਕ੍ਰਿਸ਼ਨ ਭਾਈਚਾਰੇ ਨਾਲ ਸੰਬੰਧ ਰੱਖਦੇ ਹਾਂ, ਅਸੀਂ ਕ੍ਰਿਸ਼ਨ ਭਾਈਚਾਰੇ ਨਾਲ ਸੰਬੰਧ ਰੱਖਦੇ, ਸਿੱਖ ਭਾਈਚਾਰੇ ਨਾਲ ਸਾਰੇ ਉੱਥੇ ਆਪਣੇ ਇਕੱਠ ਕੀਤਾ ਆਪਾਂ ਬੋਰਡ ਥੱਲੇ ਗੁਰਦੁਆਰਾ ਬਾਬਾ ਜੀਵ ਸਿੰਘ ਦੇ ਨੇੜੇ ਸਾਰੇ ਮੌਜੂਦ ਆ ਉੱਥੇ, ਉੱਥੇ ਤੁਹਾਨੂੰ ਮਤਲਬ ਕਿ ਸਾਰੇ ਦਸਤਾਰਾਂ ਵਾਲੇ ਮਿਲਣਗੇ ਜੀ। ਓਕੇ, ਚਲੋ ਠੀਕ ਹੈ, ਇਹ ਉੱਤਰ ਠੀਕ ਆ। ਮੈਂ ਵੀ ਅੱਗੇ ਸੋਚ ਰਿਹਾ ਸੀਗਾ ਕਿ ਕਾਰਨ ਕੀ ਆ, ਕਿਉਂਕਿ ਇੱਥੇ ਕਾਫੀ ਕ੍ਰਿਸਚੈਨਿਟੀ ਪ੍ਰਫੁੱਲਿਤ ਹੋ ਰਹੀ ਹੈ, ਕਾਰਨ ਕੀ ਆ ਕਿ ਇੱਥੇ ਕ੍ਰਿਸਚੈਨਿਟੀ ਸਿੱਖਾਂ ਨਾਲੋਂ ਜ਼ਿਆਦਾ ਵੱਧ ਰਹੀ ਹੈ? ਸਿਰਫ ਇਹ ਇਹਨਾਂ ਏਰੀਆ ਕ੍ਰਿਸਚਨਾਂ ਦਾ, ਬਾਕੀ ਸਾਰਾ ਮਤਲਬ ਕਿ ਕੋਈ ਐਸੀ ਭਾਈਚਾਰਾ ਅਤੇ ਕੋਈ ਸਿੱਖ ਜੱਟ ਸਿੱਖ ਆ ਸਾਰੇ ਮਤਲਬ ਕਿ ਮੌਜੂਦ ਹੈ ਇੱਥੇ ਕੋਈ, ਮਤਲਬ ਕਿ ਮੌਜੂਦ? ਠੀਕ ਆ ਜੀ। ਲਓ ਜੀ, ਇਸ ਵੇਲੇ ਮਜੀਠੀਆ ਸਾਹਿਬ ਆ ਗਏ ਹਨ, ਬਿਕਰਮਜੀਤ ਸਿੰਘ ਮਜੀਠੀਆ ਦੀਆਂ ਗੱਡੀਆਂ ਪਿੰਡ 'ਚ ਪਹੁੰਚ ਚੁੱਕੀਆਂ ਹਨ। ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਜਿਉਂ ਹੀ ਉਹ ਸਾਨੂੰ ਕੋਈ ਮੌਕਾ ਦਿੰਦੇ ਗੱਲਬਾਤ ਕਰਨ ਦਾ, ਤਾਂ ਅਸੀਂ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਲਓ ਮਜੀਠੀਆ ਸਾਹਿਬ ਆ ਗਏ ਹਨ, ਸੋ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ, ਕੀ ਹਾਲ ਜੀ? ਹਾਂਜੀ। ਲਓ ਜੀ, ਇਸ ਵੇਲੇ ਇਹ ਕੈਂਪੇਨ 'ਤੇ ਹਨ, ਲੋਕਾਂ ਦਾ ਭਰਵਾਂ ਇਕੱਠ ਜਿਹੜਾ ਆਪਾਂ ਵੇਖਦੇ ਹਾਂ ਕਿ ਲੀਡਰ ਦੇ ਆਉਣ 'ਤੇ ਹੁੰਦਾ ਹੈ, ਉਨੀ ਗਿਣਤੀ ਦੇ ਵਿੱਚ ਇਸ ਵੇਲੇ ਨਹੀਂ ਦਿਖਾਈ ਦੇ ਰਹੇ। ਜਿਉਂ ਜਿਉਂ ਪਿੰਡ ਦੇ ਵਿੱਚ ਜਾਣਗੇ ਸ਼ਾਇਦ ਬਹੁਤ ਵੱਡੀ ਗਿਣਤੀ ਵਿੱਚ ਲੋਕ ਦਿਖਾਈ ਵੀ ਦੇਣ। ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ, ਔਰ ਇਹਨਾਂ ਦੇ ਜਿਹੜੇ ਮੁੱਦੇ ਹਨ ਇਸ ਇਲਾਕੇ ਦੇ ਵਿੱਚ ਤਰੱਕੀ ਦੇ ਜਿਹੜੀ ਇਹਨਾਂ ਨੇ ਕਰਾਈ ਹੈ ਉਸ ਪ੍ਰਤੀ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਜਿਉਂ ਹੀ ਇਹਨਾਂ ਨੂੰ ਮੌਕਾ ਮਿਲਿਆ, ਅਤੇ ਜੇਕਰ ਸਮਾਂ ਮਿਲਦਾ ਠੀਕ ਹੈ, ਨਹੀਂ ਤਾਂ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਵੀ ਕਰਾਂਗੇ। ਇਸ ਵੇਲੇ ਜਿਹੜਾ ਇਹ ਸਮਾਗਮ ਚੱਲ ਰਿਹਾ ਹੈ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਦਲ ਬਦਲੂਏ ਹੁੰਦੇ ਹਨ ਉਹਨਾਂ ਦੇ ਗਲਾਂ ਵਿੱਚ ਸਰੋਪੇ ਪਾ ਕੇ ਅਤੇ ਉਹਨਾਂ ਨੂੰ ਨਵਾਜਿਆ ਜਾ ਰਿਹਾ ਹੈ, ਔਰ ਬਿਕਰਮਜੀਤ ਸਿੰਘ ਮਜੀਠੀਆ ਦੇ ਇਲਾਕੇ ਦੇ ਵਿੱਚ ਇਹ ਕੈਂਪੇਨ ਚੱਲ ਰਹੀ ਹੈ। ਇੱਥੇ ਕਾਫੀ ਭਾਰੀ ਟੱਕਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਲੇਕਿਨ ਲੋਕਾਂ ਦਾ ਇਹ ਮੰਨਣਾ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਬਹੁਤ ਲੋਕਾਂ ਦਾ ਕੰਮ ਕੀਤਾ ਹੈ ਅਤੇ ਇਹਨਾਂ ਲਈ ਇੱਥੇ ਚੋਣ ਜਿੱਤਣੀ ਬੜੀ ਸੌਖੀ ਜੀ ਹੋਵੇਗੀ। ਕੋਈ ਜ਼ਿਆਦਾ ਇਹਨਾਂ ਨੂੰ ਕੰਮ ਕਰਨ ਦੀ ਕੈਂਪੇਨ ਦੇ ਵਿੱਚ ਭੱਜ ਨੱਠ ਕਰਨ ਦੀ ਜ਼ਰੂਰਤ ਨਹੀਂ, ਲੇਕਿਨ ਫਿਰ ਵੀ ਮੈਂ ਸਮਝਦਾ ਕਿ ਚੋਣ ਚੋਣ ਹੁੰਦੀ ਆ, ਪਤਾ ਨਹੀਂ ਸਿੱਟੇ ਕਿਸ ਤਰ੍ਹਾਂ ਦੇ ਆ ਸਕਦੇ ਹਨ। ਇਹ ਇਸ ਵੇਲੇ ਜਿਹੜੇ ਕਿ ਅਕਾਲੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਲੋਕ ਹਨ ਉਹ ਇਹ ਹਨ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਅੱਛਾ, ਤੁਸੀਂ ਅੱਜ ਇਹ ਸਰੋਪਾ ਪ੍ਰਾਪਤ ਕੀਤਾ, ਇਹ ਕਿਸ ਕਰਕੇ? ਇਹ ਅਸੀਂ ਅਕਾਲੀ ਦਲ ਵਾਸਤੇ। ਅੱਛਾ, ਪਹਿਲਾਂ ਤੁਸੀਂ ਹੋਰ ਕਿਸੇ ਪਾਰਟੀ 'ਚ ਸੀ? ਹਾਂਜੀ ਹਾਂਜੀ। ਪਹਿਲਾਂ ਕਿਹੜੀ ਪਾਰਟੀ ਸੀ? ਕਾਂਗਰਸ। ਕਾਂਗਰਸ। ਇਹ ਇਹਦੇ 'ਚ ਤੁਸੀਂ ਕਿਉਂ ਆਏ ਅੱਜ? ਹਾਂਜੀ, ਸਾਨੂੰ ਇਹ ਵਧੀਆ ਲੱਗਾ। ਵਧੀਆ ਲੱਗੇ, ਓਕੇ, ਥੈਂਕ ਯੂ। ਭਾਈ ਸਾਹਿਬ, ਆਪ ਪਹਿਲਾਂ ਕਿਹੜੀ ਪਾਰਟੀ 'ਚ ਸੀ? ਮੈਂ ਕਾਂਗਰਸ 'ਚ। ਅੱਛਾ, ਕਾਰਨ ਕੀ ਹੋਇਆ ਤੁਸੀਂ? ਬਸ ਮੇਰੇ ਕੰਮ ਬੜੇ ਵਧੀਆ ਹੋਏ ਨੇ, ਮਜੀਠੀਆ ਸਾਹਿਬ ਨੇ ਕੰਮ ਬੜੇ ਵਧੀਆ ਕੀਤੇ ਨੇ, ਅਤੇ ਮੈਂ ਇਹਨਾਂ ਦੇ ਕੰਮ ਤੋਂ ਖੁਸ਼ ਹਾਂ,
मेरे को अपना परिवार और बूटा सिंह मेरे रिश्तेदार जो सारे अकाली दल दे जी। अच्छा उन्होंने पहुंच की थी कि तुम कांग्रेस च आ जाओ। हां जी भैन जी तुसी जी। हां जी असि अपने चाचा जी दे नाल ही हैं, ये साडे जस्ट हार्ड हेड ने। अच्छा असि इन्हां दे सो ता करके तुसी अकाली पार्टी च आगे, कोई प्रेशर तुहाडे ते? नहीं नहीं जी कोई प्रेशर नहीं, बस ओनली ओके। थैंक यू जी, बहुत मेहरबानी जी। और इस पिंड दे विच काफी झंडियां लगियां हन, कुछ आप देख रहे हो कि तरक्की नूं तकड़ी नूं वोट पाओ, तरक्की नूं वोट पाओ, ते 450 करोड़ खर्च के विधानसभा हलका मजीठा दी बदली नुहार अजिहे स्लोगन भी लिखे हैं। सत श्री अकाल जी। हाँ जी तुसी किस पार्टी नूं सपोर्ट करदे हो जी? अहीं अकाली दल। अकाली नूं, वजह की? हाँ जी कारण की? कारण की? हाँ जी कारण मथे मथे लग जांदे आ। अच्छा जी। So, जेकर दूजी कोई पार्टी जिस तरह आम आदमी पार्टी या कांग्रेस उन्हां दा इस इलाके च आन जान दा प्रभाव घट है? वो तो अजे जमे ही है। अच्छा जी तो जन्म ही है उन्होंने। अच्छा कांग्रेस तो बहुत पुरानी है। हाँ जी पुरानी। हाँ जी वो किस तरह जमे? वो तो खैर पुराने बंदे है। तुहाडा कहने दा भाव कि आम आदमी पार्टी नवी है? आम आदमी पार्टी नवी है। ठीक है, तो नवे बंदे तो ये तुरन की जाए नहीं आती। ठीक है चलो खैर वो तो हाँ जी हौली हौली बंदा तुरन लग पैंदा। हाँ जी इस पिंड दे विच किहो जे काम कीते कि सारे लोग काफ़ी सपोर्ट कर रहे हैं? हाँ वेख लो सड़कां बनियां ने। अच्छा जी बत्ती इन्हां नूं 24 घंटे मिलदी। ठीक है जी। सो इन्हां सड़कां करके बत्ती करके तुसीं समझदे कि तुहाडे अपने कम्मां दे विच कोई बैटरमेंट होई, कोई चंगे काम होए, हुण तुहानूं जॉब मिली होवे, तुहाडे बच्चियां नूं काम मिलिया होवे? जॉब तो पढ़ाई दे सिर ते मिलनी है। नहीं बहुत पढ़े लिखे भी हैं तुहाडे बच्चे? पढ़े नहीं, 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 नहीं। अच्छा जी ते जे जेडे नहीं पढ़े उन्हां वास्ते भी कोई रोजगार तो होने चाहिए हैं ना? सो उन्हां वास्ते किहो जे रोजगार हैं इत्थे? रोजगार तो वेखो जी इन्हां नूं देने चाहिए ने, कोई भी मतलब सरकार आउंदी आ तो उन्हां सब तो पहलो तो जेडे बच्चे पढ़े उन्हां नूं रोजगार चाहिए, फिर ही देश अगे वधूगा। ਤੇ ਜੇ ਨੌਕਰੀਆਂ ਨਹੀਂ ਮਿਲਣਗੀਆਂ ਤੇ ਫਿਰ ਦੇਸ਼ ਅੱਗੇ ਕਿਸ ਤਰ੍ਹਾਂ ਵਧੂਗਾ? ਚਲੋ ਜਿਹੜੇ ਪੜ੍ਹੇ ਹਨ ਉਹਨਾਂ ਨੂੰ ਤੇ ਆਫਿਸ ਦੀ ਜੌਬ ਮਿਲ ਜਾਂਦੀ, ਲੇਕਿਨ ਬਹੁਤ ਸਾਰੇ ਲੋਕੀ ਅਜੇ ਹੁੰਦੇ ਹਨ ਜਿਹੜੇ ਕਿ ਨਹੀਂ ਪੜ੍ਹੇ, ਲੇਕਿਨ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਹੁਣ ਜੇਕਰ ਨਾਲੀਆਂ ਸਾਫ਼ ਕਰਨੀਆਂ, ਪੜ੍ਹੇ ਨੇ ਤਾਂ ਕਰਨੀ ਨਹੀਂ, ਉਹ ਤਾਂ ਅਨਪੜ੍ਹ ਨੇ ਕਰਨੀ ਹੈ। ਸੋ ਉਹਨਾਂ ਵਾਸਤੇ ਕਿਹੋ ਜਿਹੇ ਬਹੁਤ ਵੱਡੀ ਵਸੋਂ ਹੈ ਜਿਹੜੀ ਕਿ ਅਨਪੜ੍ਹ ਹੈ, ਸੋ ਉਹਨਾਂ ਵਾਸਤੇ ਕੀ ਕੀਤਾ ਇਹ ਸਰਕਾਰ ਨੇ? ਹਾਂਜੀ ਇਹਦੇ ਬਾਰੇ ਮੈਨੂੰ ਨਹੀਂ ਜਾਣਕਾਰੀ। ਨਹੀਂ ਤੁਸੀਂ ਕਹਿੰਦੇ ਨਾ ਬਹੁਤ ਤਰੱਕੀ ਕੀਤੀ ਆ, ਬਹੁਤ ਡਿਵੈਲਪਮੈਂਟ, ਮਤਲਬ ਚਲੋ ਸੜਕਾਂ ਸੁੜਕਾਂ ਬਣਾਈਆਂ ਨੇ ਇਹਨਾਂ ਨੇ, ਬੱਤੀ ਦੇ ਰਹੇ ਨੇ, ਬਿੱਲ ਮਾਫ ਨੇ, ਦਾਣਾ ਫੱਕਾ ਵੀ ਦੇ ਰਹੇ ਨੇ, ਉਹਨੂੰ ਤੁਸੀਂ ਤਰੱਕੀ ਸਮਝੋ? ਜੇਕਰ ਤਰੱਕੀ ਨਹੀਂ ਆ, ਉਹ ਤਰੱਕੀ ਨਹੀਂ ਆ, ਉਹ ਤੇ ਸਗੋਂ ਇੱਕ ਹੈਗਾ ਵਾ ਵੀ ਬੰਦੇ ਨੂੰ ਕਮਜ਼ੋਰ ਰੱਖਣ ਵਾਸਤੇ ਕਰਨਾ, ਬੰਦੇ ਨੂੰ ਕਮਜ਼ੋਰ ਰੱਖਣ ਵਾਸਤੇ। ਜਿਸ ਤਰ੍ਹਾਂ ਸਰਕਾਰੀ ਸਕੂਲ ਹਨ ਪਹਿਲਾਂ, ਇਹ ਸਰਕਾਰਾਂ ਨੇ ਰੱਖੇ ਹਨ ਸਿਰਫ ਸਾਡੇ ਲੋਕਾਂ ਦੇ ਨਿਆਣੇ ਜਿਹੜੇ ਨਾ ਗਰੀਬ ਵੀ ਪੜ੍ਹ ਨਾ ਸਕਣ ਚੱਜ ਨਾਲ, ਹੁਣ ਕੁਝ ਪੜ੍ਹਾਈ ਦਰੁਸਤ ਹੋਈ ਆ। ਅੱਛਾ ਜੀ। ਨਹੀਂ ਤੇ ਬਹੁਤੇ ਵੋਟਾਂ ਗਿਣਤੀ ਗੁਣਤੀ ਜੀ ਉਹਨਾਂ ਟੀਚਰਾਂ ਦੇ ਟਾਈਮ ਪਾਸ ਕਰਾ ਦਿੰਦੇ ਜੀ। ਐਦਾਂ ਐਂਡ ਤੁਹਾਡਾ ਕੀ ਵਿਚਾਰ ਆ ਕਿ ਜਿਹੜੀਆਂ ਸਰਕਾਰਾਂ ਹਨ ਸਿਰਫ ਵੋਟਾਂ ਵਾਸਤੇ ਹੀ ਅਜਿਹੇ ਕੰਮ ਕਰਦੇ? ਵੋਟਾਂ ਵਾਸਤੇ ਹੋਰ ਕੀ ਕਰਨੇ ਨੇ, ਇਹੋ ਕੁਝ ਹੀ ਆ। ਸੋ ਥੈਂਕ ਯੂ ਜੀ, ਹੁਣ ਤੁਸੀਂ ਟਿਕਾਣੇ ਤੇ ਆ ਕੇ ਗੱਲ ਦਾ ਉੱਤਰ ਦਿੱਤਾ, ਪਹਿਲਾਂ ਤੇ ਤੁਸੀਂ ਐਵੇਂ ਟਲਮ ਟੋਲ ਹੀ ਕਰ ਰਹੇ, ਮਤਲਬ ਇਹ ਕੁਛ ਨਹੀਂ ਸਾਡੇ ਵਾਸਤੇ ਨਹੀਂ ਸੋਚਦੇ। ਠੀਕ ਆ ਜੀ, ਥੈਂਕ ਯੂ ਜੀ, ਜੇਕਰ ਇਹ ਗੱਲ ਤੁਸੀਂ ਇਸ ਤਰੀਕੇ ਨਾਲ ਕੀਤੀ ਹੈ ਮੈਂ ਥੈਂਕ ਯੂ ਤੁਹਾਡਾ ਕਰਦਾ, ਲੇਕਿਨ ਅਸਲ ਦੇ ਵਿੱਚ ਤੁਹਾਨੂੰ ਲੋਕਾਂ ਨੂੰ ਕੋਈ ਵੀ ਸਰਕਾਰ ਆ ਜੇ ਉਹ ਸਮਝ ਹੀ ਨਹੀਂ ਆਉਣ ਦਿੰਦੀ। ਥੈਂਕ ਯੂ ਜੀ, ਬਹੁਤ ਬਹੁਤ ਬਿਲਕੁਲ। ਹਾਂਜੀ ਬੇਵਕੂਫ ਬਣਾਇਆ ਸਾਨੂੰ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਤੁਸੀਂ ਇਸ ਵੇਲੇ ਬਾਈਕ ਇਲੈਕਟ੍ਰੀਕਲ ਲੈ ਕੇ? ਮੈਨੂਅਲ ਹੈ ਜੀ, ਇਲੈਕਟ੍ਰੀਕਲ ਨਹੀਂ। ਅੱਛਾ ਜੀ, ਆਹ ਬੈਟਰੀਆਂ ਕਾਹਦੀਆਂ? ਨਹੀਂ ਨਹੀਂ ਜੀ, ਆਪਣਾ ਖਾਣ ਪੀਣ ਦਾ ਸਮਾਨ ਸਾਡਾ। ਅੱਛਾ ਜੀ, ਤੇ ਖਾਸੀਅਤ ਦੱਸੋਗੇ ਭਈ ਤੁਸੀਂ ਇਸ ਨਗਰ ਦੇ ਹੋ? ਨਹੀਂ ਮੈਂ ਹੁਸ਼ਿਆਰਪੁਰ ਤੋਂ ਆ ਰਿਹਾ ਜੀ। ਅੱਛਾ ਜੀ, ਵਾਸਤੇ ਆ ਰਹੇ ਜੀ ਹੁਸ਼ਿਆਰਪੁਰ ਤੋਂ ਮਜੀਠੀਆ ਸਾਹਿਬ ਦੀ ਸਪੋਰਟ ਤੇ ਆਏ ਜੀ। ਮਜੀਠੀਆ ਸਾਹਿਬ ਦੀ ਸਪੋਰਟ ਵਾਸਤੇ? ਅੱਛਾ ਜੀ, ਹੁਸ਼ਿਆਰਪੁਰ ਤੋਂ ਬਾਈਸਾਈਕਲ ਆ ਰਹੇ ਜੀ। ਠੀਕ ਆ ਜੀ, ਕਾਰਨ ਕੀ ਕਿ ਬਾਈਸਾਈਕਲ ਹੀ ਕਿਉਂ? ਮੈਂ ਸਾਈਕਲ ਦਾ ਮੈਨੂੰ ਬਹੁਤ ਸ਼ੌਂਕ ਆ ਜੀ।
ਮੈਂ ਬਹੁਤ ਵੱਡੀ ਰੇਸ ਆ 300 ਕਿਲੋਮੀਟਰ ਰੇਸ ਵੀ ਜਾਂਦਾ ਮੈਂ 200-300 ਕਿਲੋ ਹਾਂਜੀ ਸੋ ਉੱਥੇ ਕਿਉਂ ਨਹੀਂ ਸਪੋਰਟ ਕੀਤੀ ਤੁਸੀਂ ਅਕਾਲੀਆਂ ਦੀ ਇੱਥੇ ਕਰ ਰਹੇ ਆ ਜੀ ਡੇਲੀ ਪ੍ਰਚਾਰ ਦੇ ਵਿੱਚ ਹਰ ਜਗ੍ਹਾ ਤੇ ਬਾਈਸਾਈਕਲਿੰਗ ਇਹਨਾਂ ਦਾ ਸ਼ੌਂਕ ਹੈ ਜਾਂਦੇ ਨੇ ਹਰ ਜਗ੍ਹਾ ਤੇ ਸਾਈਕਲਿੰਗ ਤੇ ਜਾਂਦੇ ਨੇ 200 ਕਿਲੋਮੀਟਰ 300 ਕਿਲੋਮੀਟਰ ਹਰ ਜਗ੍ਹਾ ਬਾਈਸਾਈਕਲਿੰਗ ਕਰਕੇ ਜਾਂਦੇ ਨੇ ਅੱਛਾ ਵੈਰੀ ਗੁੱਡ ਜੀ ਮੈਂ ਜਾਨਣਾ ਚਾਹੂੰਗਾ ਕਿ ਤੁਸੀਂ ਇੰਨਾ ਮਿਹਨਤ ਕਰ ਰਹੇ ਹੋ ਇੰਨੀ ਤੁਸੀਂ ਸਪੋਰਟ ਕਰ ਰਹੇ ਹੋ ਇਹਦੀ ਵਜ੍ਹਾ ਕੀ ਹੈ ਵਜ੍ਹਾ ਇਹਦੇ ਜੋ ਵੀ ਕੰਮ ਹੋਇਆ ਅਕਾਲੀ ਸਰਕਾਰ ਵੇਲੇ ਹੋਇਆ 60 ਸਾਲ ਕਾਂਗਰਸ ਰਾਜ ਨੇ ਕੀਤਾ ਕੱਖ ਨਹੀਂ ਤੂੰ ਕੀਤਾ ਸੀਗਾ ਕਿਹੋ ਜਿਹੇ ਕੰਮ ਹੋਏ ਆ ਡਿਵੈਲਪਮੈਂਟ ਅਸੀਂ ਆਏ ਦੇਖਿਆ ਜੀ ਬੜੇ ਬੜੇ ਫਲਾਈਓਵਰ ਬਣੇ ਹੋ ਆ ਅੱਛਾ ਜੀ ਸਟੇਡੀਅਮ ਬਣ ਗਏ ਆ ਹਾਂਜੀ ਤੁਸੀਂ ਇਹਨੂੰ ਡਿਵੈਲਪਮੈਂਟ ਸਮਝਦੇ ਹੋ ਹਾਂਜੀ ਇਹ ਡਿਵੈਲਪਮੈਂਟ ਇਹ ਪੰਜਾਬ ਦੀ ਬਹੁਤ ਵੱਡੀ ਇਨਫਰਾਸਟ੍ਰਕਚਰ ਆ ਜੀ ਇਹ ਇਨਫਰਾਸਟ੍ਰਕਚਰ ਕਿਸੇ ਵੀ ਗਵਰਨਮੈਂਟ ਦਾ ਫਰਜ਼ ਹੁੰਦਾ ਦੇਣਾ ਇੱਕ ਮਿੰਟ ਜੀ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ ਡਿਵੈਲਪਮੈਂਟ ਜਿਹੜੀ ਹੁੰਦੀ ਹੈ ਉਹ ਨਵੇਂ ਰੁਜ਼ਗਾਰ ਪੈਦਾ ਕਰਨੇ ਨਵੀਆਂ ਫੈਕਟਰੀਆਂ ਲਾਉਣੀਆਂ ਜਾਂ ਲੋਕਾਂ ਨੂੰ ਉਹ ਸਹੂਲਤਾਂ ਦੇਣੀਆਂ ਹਾਂਜੀ ਹਾਂਜੀ ਇਹ ਇਨਫਰਾਸਟ੍ਰਕਚਰ ਆ ਇਹ ਠੀਕ ਆ ਕਿ ਸੈਂਟਰ ਗਵਰਨਮੈਂਟ ਦੇ ਸਹਿਯੋਗ ਨਾਲ ਇਨਫਰਾਸਟ੍ਰਕਚਰ 'ਚ ਪੈਸਾ ਲਾਇਆ ਗਿਆ ਜਿਹੜਾ ਆਪਾਂ ਲੋਕਲ ਪੰਜਾਬ ਦੇ ਲਈ ਜਾਂ ਕਾਂਗਰਸ ਨੇ ਜਾਂ ਅਕਾਲੀਆਂ ਨੇ ਲੋਕਾਂ ਦਾ ਜੀਵਨ ਉੱਚਾ ਚੁੱਕਣ ਵਾਸਤੇ ਕਿਸ ਤਰ੍ਹਾਂ ਦੇ ਕੰਮ ਕੀਤੇ ਅਕਾਲੀ ਦਲ ਦੇਖੋ ਪਿੰਡਾਂ ਦਾ ਬਹੁਤ ਸੁਧਾਰ ਕੀਤੇ ਆ ਜ਼ਿਮੀਦਾਰਾਂ ਲਈ ਜਿਹੜੇ ਬਿਜਲੀ ਇੱਕ ਮੁਫਤ ਦਿੱਤੀ ਗਈ ਦੁਨੀਆ ਭਰ 'ਚ ਕਿਤੇ ਨਹੀਂ ਦਿੱਤੀ ਗਈ ਜ਼ਿਮੀਦਾਰ ਨੂੰ ਸਹੂਲਤ ਜਿਹੜੀ ਸਰਦਾਰ ਪ੍ਰਕਾਸ਼ ਬਾਦਲ ਨੇ ਦਿੱਤੀ ਆ ਤੁਸੀਂ ਸਮਝਦੇ ਹੋ ਕਿ ਬਿਜਲੀ ਦੇ ਦੇਣਾ ਇੱਕ ਬਹੁਤ ਵਧੀਆ ਡਿਵੈਲਪਮੈਂਟ ਹੈ ਜਦੋਂ ਕਿ ਇਸ ਵੇਲੇ ਪੰਜਾਬ 'ਤੇ 1,75,000 ਕਰੋੜ ਦਾ ਕਰਜ਼ਾ ਜਿਹੜਾ ਕਿ ਇੰਨਾ ਵੱਧਦਾ ਜਾ ਰਿਹਾ ਇਹ ਤਾਂ ਕਰਜ਼ਾ ਦੇਖੋ ਕਰਜ਼ਾ ਹਰੇਕ ਸਟੇਟ 'ਤੇ ਆ ਜੀ ਗੁਜਰਾਤ ਬਹੁਤ ਵਧੀਆ ਸਟੇਟ ਗਿਣੀ ਗਈ ਗੁਜਰਾਤ ਸਿਰ ਵੀ ਕਰਜ਼ਾ ਆ ਹਾਂਜੀ ਕਿੰਨਾ ਉਹਦੇ 'ਤੇ ਤੁਹਾਨੂੰ ਪਤਾ ਉਹ ਵੀ ਜਿਹੜਾ ਉਹਨਾਂ ਨੇ ਜੋਬਾਂ ਨਵੀਆਂ ਬਹੁਤ ਸਾਰੀਆਂ ਹਾਂਜੀ 1.5 ਲੱਖ ਜੋਬ ਸਾਡੇ ਪੰਜਾਬ ਸਰਕਾਰ ਹੁਣ ਦਿੱਤੀ ਹੈ ਜੀ 1.5 ਲੱਖ 1.5-2 ਲੱਖ ਪਿਛਲੇ ਟਰਮ ਵੇਲੇ ਦਿੱਤੀ ਸੀਗੀ ਮੈਂ ਤੁਹਾਨੂੰ ਕਰੈਕਟ ਕਰਦਾ ਜੀ ਇੰਨੀ ਜੋਬ ਕ੍ਰੀਏਟ ਨਹੀਂ ਹੋਈ ਖੈਰ ਹੋਣੀ ਚਾਹੀਦੀ ਸੀਗੀ ਨਹੀਂ ਹੋਈ ਮੈਂ ਇਹ ਜਾਣਨਾ ਚਾਹੁੰਦਾ ਜਦੋਂ ਕਹਿੰਦੇ ਲੋਕ ਕਹਿੰਦੇ ਕਿ ਡਿਵੈਲਪਮੈਂਟ ਉਹਨਾਂ ਦਾ ਮਤਲਬ ਕੀ ਡਿਵੈਲਪਮੈਂਟ ਦਾ ਤੁਹਾਡੇ ਮੁਤਾਬਕ ਸਰ ਦੇਖੋ ਹੁਣ ਤੁਸੀਂ ਜਿਹੜੀ ਗੱਲ ਕੀਤੀ ਬਿਲਕੁਲ ਪੁਆਇੰਟ 'ਤੇ ਕੀਤੀ ਹੈ ਵੀ ਤੁਸੀਂ ਚਾਹੁੰਦੇ ਹੋ ਵੀ ਪੁੱਛਣਾ ਚਾਹੁੰਦੇ ਹੋ ਵੀ ਡਿਵੈਲਪਮੈਂਟ ਜਿਹੜੀ ਕੀਤੀ ਹੈ ਉਹਦੇ ਨਾਲ ਰੁਜ਼ਗਾਰ ਕਿੱਦਾਂ ਕ੍ਰੀਏਟ ਹੋਏ ਹੁਣ ਮੈਂ ਤੁਹਾਨੂੰ ਦੱਸਦਾ ਜਿਹੜੇ ਜਿਹੜੇ ਟੂਰਿਸਟ ਸਪੋਟ ਅੰਮ੍ਰਿਤਸਰ ਦੇ ਵਿੱਚ ਬਣੇ ਬਠਿੰਡੇ 'ਚ ਬਣੇ ਸਰਾਊਂਡਿੰਗ ਦੇ ਵਿੱਚ ਬਣੇ ਜਲੰਧਰ ਵਿੱਚ ਬਣੇ ਟੂਰਿਜ਼ਮ ਨੇ ਇੰਨੀ ਜ਼ਿਆਦਾ ਮੈਂ ਖੁਦ ਟੂਰਿਜ਼ਮ ਇੰਡਸਟਰੀ ਨਾਲ ਰਿਲੇਟਡ ਹਾਂ ਟੂਰਿਜ਼ਮ ਨੇ ਇੰਨੀ ਜ਼ਿਆਦਾ ਡਿਵੈਲਪਮੈਂਟ ਦੇ ਉੱਤੇ ਮਤਲਬ ਟੂਰਿਜ਼ਮ ਨੇ ਇੰਨੀਆਂ ਜੋਬ ਕ੍ਰੀਏਸ਼ਨ ਕੀਤੀਆਂ ਜਿਹੜਾ ਬੰਦਾ ਬੱਚਾ ਜਿਹੜਾ ਪਿੰਡ ਦੇ ਵਿੱਚ ਰਹਿ ਕੇ ਜਿਹਨੂੰ 100 ਰੁਪਇਆ 50 ਰੁਪਇਆ ਦਿਹਾੜੀ ਨਹੀਂ ਸੀ ਮਿਲਦੀ ਉਹ ਅੱਜ ਦੀ ਡੇਟ ਵਿੱਚ ਆ ਕੇ ਕੋਟ ਪੈਂਟ ਟਾਈ ਲਾ ਕੇ ਫਸਟ ਕਲਾਸ ਸ਼ਹਿਰ ਦੇ ਵਿੱਚ ਜੋਬ ਕਰ ਰਿਹਾ ਵਾਈਟ ਕਾਲਰ ਜੋਬ ਕਰ ਰਿਹਾ ਐਂਡ ਹੀ ਇਜ਼ ਗੈਟਿੰਗ ਵੈਰੀ ਗੁੱਡ ਲਾਈਫ ਸਟਾਈਲ ਐਂਡ ਹੀ ਇਜ਼ ਰਨਿੰਗ ਹਿਸ ਹੋਮ ਵੈਰੀ ਵੈਲ ਨਾਓ ਐਂਡ ਦੇ ਆਰ ਲਰਨਿੰਗ ਲੋਟ ਫਰੋਮ ਆਊਟ ਆਫ ਦੈਟ ਅਤੇ ਟੂਰਿਜ਼ਮ ਦੇ ਨਾਲ ਇਹ ਹੈ ਦੇਖੋ 2 ਲੱਖ ਬੰਦਾ ਡੇਲੀ ਅੰਮ੍ਰਿਤਸਰ ਸਾਹਿਬ ਆਉਂਦਾ ਹੈ ਫਰੋਮ ਗਰਾਸ ਰੂਟ ਥੱਲੇ ਤੋਂ ਲੈ ਕੇ ਉੱਪਰ ਤੱਕ ਇੱਕ ਰਿਕਸ਼ੇ ਵਾਲੇ ਤੋਂ ਲੈ ਕੇ ਇੱਕ ਦੁਕਾਨਦਾਰ ਇੱਕ ਕੋਈ ਵੀ ਵਪਾਰੀ ਆ ਹਰ ਬੰਦਾ ਉਸ ਚੀਜ਼ ਤੋਂ ਅਰਨ ਕਰਦਾ ਹੈ ਚਲੋ ਇੱਕ ਟੂਰਿਜ਼ਮ ਪੁਆਇੰਟ ਹੋ ਗਿਆ ਕਿ ਇਹਦੇ ਵਿੱਚ ਡਿਵੈਲਪਮੈਂਟ ਕੀਤੀ ਇਹਦੇ ਵਿੱਚ ਜੋਬਸ ਕ੍ਰੀਏਟ ਹੋਈਆਂ ਪਿੰਡਾਂ ਦੇ ਵਿੱਚ ਜਨ ਜੀਵਨ ਉੱਚਾ ਚੁੱਕਣ ਵਾਸਤੇ ਜਿਸ ਤਰ੍ਹਾਂ ਆਹ ਹੀ ਪਰਿਵਾਰ ਲਾ ਲਓ ਜਿਹੜੇ ਪੜ੍ਹੇ ਨਹੀਂ ਹਨ ਜਿਹੜੇ ਲੇਬਰ ਕਰਦੇ ਹਨ ਉਹਨਾਂ ਲਈ ਬੈਟਰਮੈਂਟ ਕਰਨ ਵਾਸਤੇ ਕੀ ਕੀਤਾ ਦੇਖੋ ਪਿੰਡਾਂ ਦੇ ਵਿੱਚ ਸਾਡਾ ਮੇਜਰ ਜਿਹੜਾ ਸਾਡਾ ਸਕਿੱਲ ਕੀਤਾ ਹੈਗਾ ਉਹ ਤਾਂ ਫਾਰਮਿੰਗ ਹੈ ਹਾਂਜੀ ਫਾਰਮਿੰਗ ਵਾਸਤੇ ਜੋ ਸਰਕਾਰ ਨੇ ਕੀਤਾ ਹੈ ਉਹਦੇ ਵਿੱਚ ਦੇਖੋ ਡਿਵੈਲਪਮੈਂਟ ਤਾਂ ਇਹ ਸੀ ਇਹ ਨਹੀਂ ਕਹਿੰਦਾ ਇੱਕ ਦਿਨ ਰਾਤੋਂ ਰਾਤ 10 ਸਾਲ ਹੋਏ ਨੇ ਹਾਂਜੀ 10 ਸਾਲ ਦੇ ਵਿੱਚ ਜਿਹੜੀ ਉਹਨਾਂ ਨੇ ਫਾਰਮਿੰਗ ਵਿੱਚ ਜਿਹੜੀਆਂ ਸਬਸਿਡੀਜ਼ ਦਿੱਤੀਆਂ ਬੀਜਾਂ ਦੇ ਉੱਤੇ ਜਾਂ ਅੱਗੇ ਲਗਾ ਲਓ ਤੁਸੀਂ ਇਲੈਕਟ੍ਰਿਸਿਟੀ ਫ੍ਰੀ ਦਿੱਤੀ ਹੈ ਹਾਂਜੀ ਹੁਣ ਉਹਦੇ ਨਾਲ ਨਾਲ ਜਿਹੜੇ ਅੱਗੇ ਸਰਕਾਰ ਕਦਮ ਚੁੱਕ ਰਹੀ ਜਿਹੜੀ ਪਿਛਲੇ ਲਾਸਟ 2 ਸਾਲ ਤੋਂ ਚੱਲ ਰਿਹਾ ਸੈਂਟਰ ਗੌਰਮੈਂਟ ਦੇ ਨਾਲ ਹੀ ਲਾ ਲਓ ਉਹ ਵੀ ਗੌਰਮੈਂਟ ਜਿਸ ਦੀ ਵੀ ਹੈ ਸੈਂਟਰ ਗੌਰਮੈਂਟ ਨਾਲ ਮਿਲ ਕੇ ਲਗਾ ਲਓ ਜਿਹੜੇ ਸਕਿੱਲ ਸੈਂਟਰਸ ਖੁੱਲ੍ਹ ਰਹੇ ਨੇ ਉਹਨਾਂ ਨਾਲ ਵੀ ਆਉਣ ਵਾਲੇ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਅੱਛਾ ਮੌਕਾ ਮਿਲ ਰਿਹਾ ਇੱਕ ਮੇਰਾ ਆਪ ਜੀ ਨੂੰ ਸਵਾਲ ਹੈ ਕਿ ਪਿਛਲੇ ਸਾਲ 30-40 ਰੁਪਈਏ ਨੂੰ ਮਟਰ ਵਿਕ ਰਿਹਾ ਸੀਗਾ ਖੇਤ ਦੇ ਵਿੱਚੋਂ ਅੱਜ ਦੀ ਡੇਟ 'ਚ 3 ਰੁਪਈਏ ਨੂੰ ਕਿਸਾਨਾਂ ਨੂੰ ਵੇਚਣਾ ਪੈ ਰਿਹਾ 2.5 ਰੁਪਈਏ ਉਹਦੀ ਤੁੜਾਈ ਆ ਅਤੇ 3 ਨੂੰ ਵਿਕ ਰਿਹਾ ਉਹਦੇ ਵਿੱਚ ਨਾ ਬਾਕੀ ਖਰਚੇ ਕਵਰ ਹੀ ਨਹੀਂ ਹੁੰਦੇ ਉਹ ਗਵਰਨਮੈਂਟ ਆਫ ਪੰਜਾਬ ਜਿਹੜੀ ਕਿ ਇੱਥੋਂ ਦੀ ਹੈ ਉਹਨਾਂ ਕਿਸਾਨਾਂ ਵਾਸਤੇ ਕੀ ਕਰ ਰਹੀ ਦੇਖੋ ਉਹਦੇ ਵਾਸਤੇ ਜਿਹੜੇ ਬੀਬੀ ਹਰਸਿਮਰਤ ਕੌਰ ਬਾਦਲ ਜੀ ਨੇ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਵੀ ਪ੍ਰੈਜ਼ੈਂਟਲੀ ਜਿਹੜੇ ਉਹਨਾਂ ਨੇ ਸਟੋਰੇਜ ਬਣਾਏ ਨੇ ਹਾਂਜੀ ਕੋਲਡ ਸਟੋਰੇਜ ਬਣਵਾਏ ਨੇ ਉਹਨਾਂ ਨੇ ਜਿਹੜੇ ਆਪਣਾ ਫੂਡ ਪ੍ਰੋਸੈਸਿੰਗ ਵਿੱਚ ਹੈਗੇ ਨੇ ਫੂਡ ਪ੍ਰੋਸੈਸਿੰਗ ਦੇ ਜਿਹੜੇ ਖੋਲ੍ਹੇ ਨੇ ਉਹ ਕੰਮ ਦੇਖੋ ਮਟਰ ਦੀ ਗੱਲ ਤੁਹਾਨੂੰ ਥੋੜ੍ਹਾ ਜਿਹਾ ਕਰੈਕਟ ਕਰ ਦਵਾਂ ਮੈਂ ਕਰੈਕਟ ਕਰਨਾ ਚਾਹੁੰਦਾ ਕਿ ਇਸ ਵੇਲੇ ਫੂਡ ਪ੍ਰੋਸੈਸਿੰਗ ਦਾ ਜਿਹੜਾ ਇਹਨਾਂ ਨੇ ਗੱਲ ਕਿਹਾ ਛੋਟੀ ਪੱਧਰ 'ਤੇ ਕੋਈ ਨਹੀਂ ਗੱਲ ਲੱਗਾ
छोटी पद्धर से कोई नहीं काम कर रहा क्योंकि जिहड़ी मार्केट है यूरोप की जां मिडल ईस्ट की उस नूं मुहैया ही नहीं किया जा रहा। मैनू याद है कि एक समा हुंदा सी कि बेबी मटर जिहड़ा हुंदा सीगा इत्थों एक्सपोर्ट हुंदा सीगा इंग्लैंड नूं, फिर एयरपोर्ट ते फ्लाइटां बंद होण करके बहुत सारे किसान जिहड़े कि सप्लाई करदे सी उह रुक गई। सो इस वेले 2.5 रुपये नूं तड़वाई ते 3 रुपये नूं मटर कॉस्ट कर रहा है। गवर्नमेंट ऑफ पंजाब ने इहदे ते की कीता है, उहनां नूं की सिक्योरिटी दित्ती है, जां फिर जिस तरह तुसीं कहा स्टोरेज वास्ते की उहनां नूं सपोर्ट दित्ती जा रही है कि तुसीं मटर नूं स्टोर कर लो ते जदों इह 30, 40, 50 रुपये नूं होएगा ते तुसीं इस नूं रीसेल कर सकदे हो। उहदे बारे इह इक वन सीज़न की गल है, इस सीज़न की आपां गल कर रहे हैं, इस सीज़न च ही घट होए ना। उहदा कारण है जी नोटबंदी दे विच जिहड़ा जो जो हुण होया उहदे विच की है जिहड़ी होर्डिंग सी, जिहड़ी होर्डिंग करदे सी चुक के व्यापारी उहनूं रख लैंदे सी, उहदे नाल की हुंदा सी असीं आज उह किसानां दा दर्द हैगा असीं मन्नदे हां इस सीज़न दे विच कपेगा, पर अगे आउण वाले समें च उहनां नूं किसानां नूं वी इहदे उत्ते फायदा मिलेगा। इहदा की है जे सस्ते हो रहे पर लोकां नूं कंज्यूमर नूं वी सस्ता मिलिआ है, नहीं ठीक है, पर जिहड़ा जट उहनूं उगा रहा है उह ते बर्बाद हो गया, चाहे उहनूं एक सीज़न ही घट पिआ पर उहदी ते बर्बादी होगी। मैं इह जानण दी कोशिश कर रहा कि सरकार उहनां नूं आबाद करन वास्ते इक झटका जिहड़ा लग जाए आने वाले 5-7 साल वो टिकन नहीं दिंदा, उन्हां लई कोई उपराला विढ़िया गया? बिल्कुल जी, जिहड़े छोटे व्यापारी आ उन्हां वास्ते हुण आने वाले मैनीफेस्टो दे विच उन्हां दा जिहड़ा जो भी उन्हां दा करजा सी उहनूं माफ़ करन दा पंजाब सरकार ने वादा कीता है। 5 एकड़ तक करजा माफ़ करन दा सरकार ने वादा कीता है। पैसा कित्थों आऊगा इन्ना अगे आरवाड़ी 1,75,000 करोड़ जिहड़ा वा पंजाब ते करजा, उस नवा करजा मैं जदों पाऊगा वो पैसा कितों आऊ? यू आर वेरी राइट ऑन दिस थिंग, पैसा कितों आएगा? असी यही गल जे असी फिर सोचिए फिर जिहड़ियां स्कीमां असी वह भी कहने हर कोई बंदा हर स्कीम मंगदा पैसा कितों आएगा, यह भी सवाल पैदा हुंदा है, पर गल असल च यह है हुण जदों असी ये जिहड़ा दौर आया है जिहदे विच टैक्स कलैक्शन GST आएगा, GST विच टैक्स कलैक्शन वधेगा, सेंटर गवर्नमेंट ने साडा जिहड़ा पहलों 10% मिलदा सी हुण 40% कर दिता है स्टेट्स नूं, हुण 40% देणगे स्टेट्स नूं, उहदे नाल पैसा स्टेट्स दे कोल आएगा, स्टेट्स उहदे वैलफेयर वास्ते भी लगा सकणगे ते जिहड़े किसानां दी मदद भी कर सकणगे। एंड आई एम टैलिंग यू प्लीज़ काइंडली वेट फॉर 1 तरीक भी दी वेट करो, 1 तरीक नूं बजट पास होना है, एंड आई एम वेरी होपफुल भी किसानां वास्ते ते कुछ जिहड़े लोग जरूरतमंद ने उहनां वास्ते जरूर कुछ अच्छा होएगा, क्योंकि 1 तरीक नूं जिहड़ा बजट आ रहा है उह सेंटर गवर्नमेंट दा बजट आ रहा है, उहदे विच किसानां वास्ते रहत देण दी गल असीं सुण च आ रही है। थैंक यू जी। ये भी पुछना चाहुंदा क्योंकि पहलों ये बजट पहलों पेश किया जाना ही लेकिन सुप्रीम कोर्ट वालों इहदे ते स्टे ला दित्ती गई ते उन्होंने कहा कि ओके लेट्स डू इट बाय 1st of Feb राइट, ते उहदे बारे तुसीं की कहना चाहुंदे हो कि उह लोकां नूं लुभाउण वास्ते जिहड़ियां 5 स्टेट्स दे विच इलैक्शन इस वेले चल रही है कि उह वोटर नूं एक तोहफा दिता जा रहा है कि प्लीज़ वोट एग्जिस्टिंग सरकार नूं ही पाओ? सी देयर इज़ ओनली किन्ने अपने 26 तो 27 साढ़े स्टेट्स ने इंडिया दे, सिर्फ 3 स्टेटां दे विच इलैक्शन हो रही है, 5 स्टेटां च इलैक्शन हो रही है, हाँ जी, पर जिहड़ा बजट है बजट ने सारे इंडिया नूं कवर करना है, एंड इट इज़ नॉट ओ ए नहीं है कोई वादा है, बजट कोई वादा नहीं होंदा, बजट दे विच सिर्फ रेट तय होने ने किहड़ियां चीज़ां दे की होएगा, किहड़ी चीज़ सस्ती होगी किहड़ी महंगी होएगी, वह पूरे साल वास्ते अप्लाई करना है, उहदे विच कोई ये नहीं है भी असीं ये स्कीम देवांगे, उहदे विच सोशल वेलफेयर स्कीम्स नहीं लागू होनियां, और सिर्फ एक साल का साडा बजट तय होना है, हाँ जिहदे विच उहदा फायदा ये होना है, उहदा इस गल का फायदा इस करके है भी हुण थोड़ा जिहा डीमोनेटाइजेशन दे करके कोई किन्नी कलैक्शन आई है उहदा भी रिपोर्ट कार्ड एक गवर्नमेंट का साढ़े सामने आना है, सानू भी पता लगे भी ये सरकार ने कदम लिया। मैं माफ़ी चाहुंदा कि तुहानू मैं पुछिया नहीं तुहाडी पोजीशन की है, तुसी किस दी सपोर्ट ते आवश अकालियां दी कर रहे हो, की तुसी कोई गवर्नमेंट अपॉइंटेड बंदे हो? नहीं सर, आई एम नॉट अ गवर्नमेंट, मैं जिन्ना ये मेरे वीर आम ने मैं उदा एक टूरिज्म सैक्टर नाल अमृतसर तो जुड़िया होया, मैं एक वॉलंटियर हाँ, आई एम वर्किंग एज अ वॉलंटियर ओवर देयर, हाँ जी, बट आई एम एसोसिएटेड विद श्रोमणी अकाली दल, हाँ जी। व्हाट इज योर बैकग्राउंड इन एजुकेशन? मैं आई एम अ पोस्ट ग्रेजुएट। ओके, सो फॉर लिविंग व्हाट यू डूइंग? आई एम एज अ ट्रैवल एजेंट, आई एम अ हॉलीडे प्लानर। ओके, सो तुसी ओके वेरी नाइस। अच्छा ये भी जानना चाहूँगा कि जी नोटबंदी हुई सी की अफेक्टर्स पाए हैं, आफ्टर फैक्ट की हैं, ये ना इकोनमी किन्ना ग्लिच आया, किन्नी स्लो या टूरिज्म ते की असर होया? सर टूरिज्म दे उत्ते इहदा कोई असर नहीं होया,
देखो टूरिज्म की जी कलैक्शन होंगी है वो ऑलरेडी जो टूरिज्म से इंडिया के साढ़े क्यों साढ़े असी हम फॉरनर के उत्ते डिपेंडेंट नहीं रहे इंडिया जोड़ा इंडिया जोड़ा वो हम ज़्यादा डिपेंडेंट हैगा इंडियन टूरिस्ट के उत्ते इंडियन टूरिस्ट इंडिया के हम पैसा हैगा इंडियन लोग खर्चते हैं सो सारा ऑलरेडी जो टूरिज्म का बिजनेस से वो सा 90% ऑनलाइन से पेमेंट्स ऑनलाइन से अमृतसर किस जगह तो वध टूरिज्म दे लोकी तो ही वेखते हो सर अमृतसर गुजरात महाराष्ट्र एंड आंध्र प्रदेश कारण की है उदा सर कारण यह है देखो बॉम्बे का जोड़ा हैगा बॉम्बे इज़ यू नो दैट मोस्टली बॉम्बे तो साढ़े आते हैं या गुजरात तो आते हैं गुजरात बीइंग अ वेरी प्रॉस्परस स्टेट एंड सैकेंड थिंग इज़ दैट गुजरात के लोग जोड़े ने पिलग्रिमेज के बहुत विश्वास रखते हैं साडा जोड़ा सराउंडिंग है कट जिमें कटरा लगता है सानू या जोड़ा कोई हिल स्टेशन से भी आता है वह चाहता है जरूर भी हिल स्टेशन सारी जगह पहाड़ देख ले है असी हम कोई एक अच्छी जगह अलग भी देखने को मिली है वाघा बॉडर से गोल्डन टैंपल करके लोग अट्रैक्ट होंगे ने अच्छा जानना चाहता जोड़ा इस वे सराउंडिंग एरिया गोल्डन टैंपल का वा इस री मॉडलिंग करके लोगों के अगे सामने पेश किया प्रति की सर देखो वो तो मैं तो कहना इट इज़ अ एसेट फॉर नैक्सट 100 or 200 ईयरस अगले आने वाले 200 साल तक वो एक कमाई का जरिया बन गया लोगों वास्ते जो सराउंडिंग काम करे ट्रैफिक का बहुत मंदा है बहुत एवरीवेयर सर ट्रैफिक हर जगह अनऑर्गनाइज नहीं अनऑर्गनाइज फिर लोगों को यह सोचना चाहिए ना सानू भी सोचना चाहिए साडा भी उन्ना फर्ज बनता है सर हाँ लोग रूल नहीं फॉलो कर नहीं पीपल डोंट फॉलो रूल्स बट द थिंग इज दैट देर आर प्रॉब्लम्स बट दैट इज आलसो ड्यू टू पॉपुलेशन नो डाउट जी ए तो कहना मैं इन्हों जरूर एग्री हाँ कि मोस्टली की है कि लोग कोई फॉलो नहीं करता रूल तो वो कारण करके ज़्यादा भीड़ भड़का दिखाई देता थैंक यू जी वेरी मच रियली अप्रीशिएट जी इस वेले लोकल जेडे लीडर हैं बजुर्ग हैं वो अपना भाषण दे रहे हैं लस्सी की कहते हैं शड्यूल भाईचारे ने भी गिरफ्तारी की है बाबा जीवन सिंह का नाम लैके 100-100 बस सरदार देता रहा सानू तो सारी इलाके की संगत बारे इलाके आँदी नगर कीर्तन अगवानी वो होंगी सी टोर वह हों काम असी करते स पिंडा च फिर के काम असी करते स लाम बंद करते संगत कट्ठी करते सौर सियालके का बनाई सो तुम सारे ने नगर कीर्तन वेख्या वह जलाओ भी वेख्या उन्हें मेरी अकाली दल ने गिरफ्तारी नहीं की उन्हें बाबा जीवन सिंह दी संगतां नाल गिरफ्तारी की है असी इस वेले ग्राउंड लैवल तो जानकारी तुहाडे तक पहुंचाउण दी कोशिश कर रहे हैं कि लोग की सोचते हैं लीडरां बारे वीर जी हाँ जी सत श्री अकाल जी अच्छा इस वेले बिक्रमजीत सिंह मजीठिया इस हल्के अपनी कैंपेन कर रहे हैं झंडियां अकालियां दी बड़ियां लगियां ते वोटां सारियां इन्हां दी हन हाँ जी नहीं जी सर ये भावें झंडी लाई जाण जो मरीज जो सा इलाका जिते अं खलोते हैं सरदार बिक्रम मजीठिया खलोते हैं ये इलाका सिर्फ एक लाली मजीठी का अच्छा जी ते आम आदमी पार्टी कभी आई नहीं एक बार आई मैं मकान बना दिया मैं उन्होंने कहा भी साडा कोई मुख बंदा होवे गड़ी तो अही नाल तोरीए तो साडे नाल तुहानू तैयार है गलियां नवीं बनाईया हैं नवे काम किए हैं अकाली पार्टी ने काफ़ी इन्हों का कहना है कि असी डिवेलपमेंट की है वो बारे की कहना चाहते बारे मैं कहना चाहता भी सरकार जो कर दी इन्होंने घरों नहीं बनाया सरकार जो कहती ना मतलब सरकार ने बनाया इन्हें थोड़ी घरों बनाया तो इन्हें घरों थोड़ी बनाया सरकार ने बनाया जे सा कैप्टन सरकार उत्ते आ गई जो अपना बैठे ही की उन्होंने ना ही मुख्यमंत्री हाँ उन्होंने भी ये गल की थी। अच्छा जी उन्होंने कहा भी मतलब अही आ काम तुहानू ग्रांटा देन डे आ हुण जे ग्रांटा आउंदियां वा साडे लागे साडे को 50 लाख की मिट्टी खा गए इत्थे अच्छा साडे पिंड दी कौन खा गए एहो ही काली अच्छा इन्होंने 50 लाख की मिट्टी खाधी दूजा मारा गलियां नालियां दा इत्थे करी जांदे काम ते गलियां नालियां दा ट्रिंग ओ दूजा ओ मेट्रो खोलती उन्होंने उत्ते शहर च कई काम करते सड़कां बनाती तो वधिया कीता ਵਧੀਆ ਕੀਤਾ ਹੁਣ ਜੇ ਸਾਡੇ ਗਲੀਆਂ ਨਾਲ ਹੀ ਨਾ ਘੜੀ ਮੜੀ ਉਹ ਘੋਰ ਪਾਈ ਜਾਣਗੇ ਤੇ ਉਹ ਗੱਲਾਂ ਨਹੀਂ ਨਾ ਅੱਛਾ ਆਮ ਲੋਕਾਂ ਨੂੰ ਜੌਬਾਂ ਮਿਲ ਰਹੀਆਂ ਨੇ ਕੰਮ ਮਿਲ ਰਿਹਾ ਨਾ ਕੁਛ ਨਹੀਂ
ਇੱਥੇ ਆਪਣਾ ਦੂਜਾ ਮਰਾ ਤੁਹਾਡੇ ਸਾਹਮਣੇ ਬੀਏ ਪੜ੍ਹੇ ਮੁੰਡੇ ਨੌਕਰੀਆਂ ਦਾ ਦੱਤਰੇ ਫਿਰਦੇ। ਸੋ ਤੁਸੀਂ ਕਿਹਾ ਪਈ ਇਹ ਝੰਡੀਆਂ ਜਿਹੜੀਆਂ ਲਾਈਆਂ ਇਹ ਉੱਦਾਂ ਹੀ ਲਾਈਆਂ ਅਤੇ ਇਹਦਾ ਮਤਲਬ ਆ ਕਿ ਇਹ ਜਸਟ ਦਬਾ ਕਰਕੇ ਲਾਈਆਂ? ਹਾਂਜੀ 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 ਦਬਾ ਕਰਕੇ ਧੱਕੇ ਨਾਲ। ਆਹ ਸਵੇਰੇ ਸਾਡੇ ਮੁੰਡੇ ਨੂੰ ਇੱਥੇ ਸਵੇਰੇ ਚਪੇੜਾਂ ਮਾਰੀਆਂ ਇਹਨਾਂ ਨੇ। ਕਿਉਂ? ਸ਼ਰੇਆਮ ਮੁੰਡੇ ਨੂੰ ਸਾਡੇ ਨੂੰ ਉਹ ਹੈ ਭਾਵੇਂ ਜਿੱਦਾਂ ਮਰਜ਼ੀ ਉਹਨੇ ਸ਼ਰੇਆਮ ਇੱਥੇ ਚਪੇੜਾਂ ਮਾਰੇ ਧੱਕਾ ਕਰਨ ਡਿਆ ਸਾਡੇ ਨਾਲ। 23 ਮਹੀਨੇ ਨੇ ਜੇਲ੍ਹ ਕੱਟੀ, 17 ਸਾਲ ਮੈਂ ਜੇਲ੍ਹ ਕੱਟ ਗਿਆ ਗਮਟਾਲਾ ਜੇਲ੍ਹ। ਅੱਛਾ ਜੀ। ਹਾਂਜੀ ਤੇ ਉਹ 23 ਮਹੀਨੇ 24 ਮਹੀਨੇ ਇਸੇ ਸਰਪੰਚ ਨਾਲ ਮੈਂ 24 ਮਹੀਨੇ ਰਿਹਾ ਉੱਥੇ। ਇਹਦੀ ਮੈਂ ਸੇਵਾ ਵੀ ਕਰਦਾ ਰਿਹਾ, ਬੜਾ ਕੁਛ ਕਰਦਾ ਰਿਹਾ। ਇਹੋ ਸਰਪੰਚ ਸਾਡਾ। ਮੇਰੀ ਵੀ ਇਹ ਕੋਸ਼ਿਸ਼ ਰਹੀ ਹੈ ਕਿ ਵੱਧ ਕਰਕੇ ਇਲਾਕੇ ਦਾ ਹਲਕੇ ਦਾ ਭਲਾ ਹੋਵੇ, ਵਿਕਾਸ ਹੋਵੇ। ਇਹ ਉਹੀ ਮਜੀਠਾ ਹਲਕਾ ਸੀ ਜਿਹਦੀ 50 ਸਾਲ ਦੀ ਸਬ ਡਿਵੀਜ਼ਨ ਬਣਾਉਣ ਦੀ, ਮਜੀਠੇ ਨੂੰ ਸਬ ਡਿਵੀਜ਼ਨ ਦਾ ਦਰਜਾ ਦੇਣ ਦੀ ਮੰਗ ਕਿਸੇ ਕਾਂਗਰਸ ਦੀ ਵਜ਼ਾਰਤ ਨੇ ਨਹੀਂ ਪੂਰੀ ਕੀਤੀ। ਤੁਹਾਡੀ ਆਪਣੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਨੇ ਜਾ ਕੇ ਉਹ ਮੰਗ 50 ਸਾਲ ਵਾਲੀ ਪੂਰੀ ਕੀਤੀ। ਅੱਜ ਤੁਸੀਂ ਮਜੀਠੇ ਚਲੇ ਜਾਓ, ਮਜੀਠੇ ਕਸਬਾ ਉਹ ਕਸਬਾ ਸੀ ਜਿੱਥੋਂ ਇਹ ਕੈਂਡੀਡੇਟ ਵੀਰ ਮੇਰੇ ਉੱਠ ਕੇ ਆਉਂਦੇ ਆ। ਇਹਨਾਂ ਨੇ ਉੱਥੇ ਇੱਟ ਤਾਂ ਕੀ ਲਾਉਣੀ ਸੀ, ਇੱਟਾਂ ਉਧੇੜ ਕਹੀ ਦਿੱਤੀਆਂ ਉੱਥੇ ਇਹਨਾਂ ਨੇ ਆਪਦੇ ਰਾਜ। ਅੱਜ ਉੱਥੇ ਬੱਸ ਸਟੈਂਡ ਬਣਿਆ, ਸੜਕ ਬਣੀ ਹੈ, ਵੱਡੇ ਬਿਜਲੀ ਘਰ ਬਣੇ ਆ। ਇੱਕ ਵਾਰੀ ਫਿਰ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਮਜੀਠਾ ਹਲਕੇ ਤੋਂ ਬਿਕਰਮਜੀਤ ਸਿੰਘ ਮਜੀਠੀਏ ਦੇ ਅਸੀਂ ਇਸ ਪਿੰਡ ਦੇ ਵਿੱਚ ਲੰਘਦੇ ਹੋਏ ਸਾਰਾ ਵਾਰਤਾਲਾਪ ਲੋਕਾਂ ਨਾਲ ਕਰਦੇ, ਮਜੀਠੀਆ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਉਹ ਸਾਨੂੰ ਅਵੋਇਡ ਕਰਦੇ ਹਨ ਕਿਉਂਕਿ ਬਾਹਰਲੇ ਮੀਡੀਆ ਤੋਂ ਕੁਝ ਨਾ ਕੁਝ ਉਹ ਪਰੇਸ਼ਾਨ ਹਨ। ਸੋ ਸਾਨੂੰ ਅਜੇ ਤੱਕ ਨਹੀਂ ਸਮਝ ਆ ਰਹੀ ਕਿ ਕਿੰਨਾ ਕਾਰਨਾਂ ਕਰਕੇ ਉਹ ਅਵੋਇਡ ਕਰਨ ਦੀ ਕੋਸ਼ਿਸ਼ ਕਰਦੇ ਹਨ। ਦੇਖਦੇ ਹਾਂ, ਫਿਰ ਇੱਕ ਟਰਾਈ ਕਰਾਂਗੇ ਕਿ ਉਹ ਆਪਣੇ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਹਨ ਜਾਂ ਫਿਰ ਨਹੀਂ ਦਿੰਦੇ। ਲੇਕਿਨ ਮੋਸਟਲੀ ਇੱਥੋਂ ਦੇ ਜਿਹੜੇ ਟੌਪ ਦੇ ਜਿਹੜੇ ਵੱਡੇ ਲੀਡਰ ਹਨ ਉਹ ਬਾਹਰਲੇ ਮੀਡੀਆ ਤੋਂ ਕਾਫੀ ਕੰਨੀ ਕਤਰਾਉਂਦੇ ਦੇਖੇ ਗਏ ਹਨ। ਸੋ ਦੇਖਦੇ ਹਾਂ ਕਿ ਕੁਛ ਸਮਾਂ ਉਹਨਾਂ ਨਾਲ ਇੱਕ ਅਪਰੋਚ ਹੋਰ ਕਰਾਂਗੇ, ਜੇਕਰ ਨਾ ਹੋਇਆ ਤਾਂ ਫਿਰ ਅਸੀਂ ਉਹਨਾਂ ਦੇ ਨਾਲ ਨਹੀਂ ਗੱਲਬਾਤ ਕਰ ਸਕਾਂਗੇ ਅਤੇ ਤੁਹਾਨੂੰ ਅਸਲੀਅਤ ਗਰਾਊਂਡ ਦਾ ਜਿਹੜੀ ਕੈਂਪੇਨ ਆ ਉਸ ਬਾਰੇ ਜਾਣਕਾਰੀ ਦੇ ਰਹੇ ਹਾਂ। ਨੋ ਡਾਊਟ ਇਸ ਹਲਕੇ ਦੇ ਵਿੱਚ ਇਹਨਾਂ ਦਾ ਕਾਫੀ ਦਬਦਬਾ ਹੈ ਔਰ ਇੱਥੋਂ ਇਹਨਾਂ ਨੂੰ ਜਿੱਤਣ ਦੀ ਪੂਰੀ ਪੂਰੀ ਆਸ ਹੈ ਕਿਉਂਕਿ ਇਹਨਾਂ ਨੇ ਕਾਫੀ ਪੈਸਾ ਇਸ ਹਲਕੇ ਦੇ ਵਿੱਚ ਲਾਇਆ ਹੈ, 450 ਕਰੋੜ ਦੇ ਲਗਭਗ। ਇਹਨਾਂ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਫੰਡ ਵੰਡੇ ਹਨ ਜਿਹੜੇ ਕਿ ਇਹਨਾਂ ਨੇ ਆਪਣੇ ਪੈਂਫਲੇਟ ਦੇ ਵਿੱਚ ਵੰਡੇ ਹੋਇਆਂ ਦੇ ਵਿੱਚ ਲਿਖਿਆ ਹੈ। ਦੇਖਦੇ ਹਾਂ ਕਿ ਆਪਣੇ ਵੱਲੋਂ ਇਹ ਕੀ ਵਿਚਾਰ ਸਾਨੂੰ ਦਿੰਦੇ ਹਨ, ਜੇਕਰ ਮੌਕਾ ਮਿਲਿਆ ਗੱਲ ਕਰਨ ਦਾ ਤਾਂ ਜ਼ਰੂਰ ਅਸੀਂ ਆਪ ਜੀ ਨੂੰ ਦੱਸਦੇ ਹਾਂ। ਸਾਡੇ ਸਵਾਲ ਕੁਝ ਤਿੱਖੇ ਹੋਣਗੇ ਜਿਨ੍ਹਾਂ ਦੇ ਕਰਕੇ ਸ਼ਾਇਦ ਉਹ ਸਾਡੇ ਤੋਂ ਕੁਝ ਨਾ ਕੁਝ ਅਨਕੰਨੀ ਵੀ ਕਰਨ ਅਤੇ ਨਾਲ ਦੀ ਨਾਲ ਕੁਝ ਇਹੋ ਜਿਹੀ ਵਾਰਤਾਲਾਪ ਵੀ ਉੱਠੇ ਜਿਸ ਦੇ ਕੋਈ ਸੁਖਾਵੇਂ ਜਿਹੇ ਉੱਤਰ ਵੀ ਨਾ ਹੋਣਗੇ।